हीप स्ट्रक्चर तो सब तो पहले देखते हैं कि वट इज़ हीप, हीप की आ हीप का मतलब हीप ही आ, मतलब जिदा कि अपना पंजाबी कहने कोई ढेरी ला देनी ना, कोई ढेर लगा के शायद आ वो हीप आ, जिदा कह लो कि आ कोई खाने वाली शायद ढेर लग्या होया आ हीप हैगा। अच्छा ये ढेरी लाने का या हीप बनाने का परपज की हैगा? परपज बहुत सिंपल हैगा, परपज ये आ कि थानू कोई कहता ना कि तुसी थोड़े को कह लो कि एक पैकेट आया कोई एक थैला आया ऑब्जेक्ट पे काफ़ी ना, एंड यू हैव टू फाइंड द बिगेस्ट ऑब्जेक्ट कि सब तो वड्डा ऑब्जेक्ट केड़ा उस थैले कह लो कोई पत्थर आ जो टॉयज आ। तो सिंपलिस्टिक की होगा तुसी उस थैले नू खाली करोगे जमीन दे ढेरी ला दवोगे, जेड़ा ऑब्जेक्ट सब तो वड्डा होगा थोनू अपने आप ही वो उत्ते नज़र आजूगा तुसी ऑब्जेक्ट चुक लोगे। फिर दोबारा दूसरा वड्डा ऑब्जेक्ट तुसी चुकना होगा उन्हें दोबारा मिक्स मुक्स करोगे, फिर वड्डा ऑब्जेक्ट थोड़ा जहा ज़ाहर हो जूगा तो उन्होंने पिक कर लोगे। सो दिस इज़ द मेन आइडिया ऑफ हीप। तो इनू किदा इंप्लीमेंट करते हैं कंप्यूटर साइंस दे विच, वो आपां जिहड़ा कंप्यूटर साइंस जिहड़ा कॉन्सैप्ट आना ट्री का उहदे थ्रू आपां इंप्लीमेंट करते हैं, क्योंकि ट्री भी जिहड़ा हुंदा एक किस्म दी कह लो कि जिदा ढेर लग्या होया ना इदी उह ढेर जिहा हुंदा, ते जिहड़ा टॉप ते उहदा रूट हुंदा ना वो जो ऑब्जेक्ट हों ज़्यादा वो कहने वो मैक्सीम या बिगैसट या ग्रेटैसट ऑब्जेक्ट हैगा जिन्होंने आप पिक कर लें। अच्छा हीप की दो टाइप्स होंगे, एक होंगे मैक्सी, मैक्सी हों के रूट जो है ना इज द ग्रेटैसट एलीमेंट है, रूट सब तो व्डा हों। दूसरा होंगे मिन हीप, एग्जैक्टली सेम प्रोसैस है, जस्ट डिफरेंस ये है कि जो रूट हों मिनीम हों तो मैक्सीम जो रूट हों मैक्सीम एलीमेंट हों। अच्छा ये हूँ ये कि पॉसिबल हों कि आप हीप कि क्रिएट करते हैं, वो वास्ते हीप दियाँ दो प्रॉपर्टीज है। प्रॉपर्टी नंबर वन की आ वो ये आ कि जो बाइनरी आप ट्री बनाने बाइनरी ट्री जो हों कंप्लीट हों कंप्लीट हों फ्रॉम लैफ्ट टू राइट, पहले आप देखते हैं एक ही शाय हैगी, यानी कि पहले आप बाइनरी साइज ट्री देखे तो कोई रूल्स है कि लैफ्ट साइड से लैफ्ट छोटा एलीमेंट होगा वड्डी साइड से वो ग्रेटर एलीमेंट होगा, ये वो रूल नहीं है, ये यह रूल है कि जस्ट आप बाइनरी ट्री बनाना है तो वह पहली प्रॉपर्टी है कि वह कंप्लीट बाइनरी ट्री हो, हर नोड के अगले दो नोड हो कंप्लीट हो रहा हो लैफ्ट टू राइट तो, जिदा कह लो कि अपने को पहले कोई एलीमेंट आया ना नोड आया उत्तर तो रखे उस तो बाद नैक्सट नोड आया की करा आप भोला लैफ्ट मूव करा तो इतने आप नोड क्रिएट कर देंगे, फिर नोड आया राइट मूव करा इतने क्रिएट कर देंगे। हूँ अपने कोई होर ऑब्जेक्ट आया की करा लैफ्ट टू राइट कंप्लीट करना ना लैफ्ट वाले नोड के लैफ्ट से आ जाएंगे, फिर होगा इधर आ जाएंगे, फिर कोई नोड आप कितने आवेंगे आ कंप्लीट हो गया उस ये लैफ्ट आ जाएंगे। आइडिया ये है कि पहला आप एक लैवल पूरा कंप्लीट करना उस तो बाद आप अगले लैवल से शिफ्ट होना वा तो लैफ्ट तो राइट ही आपको कंप्लीट कर देना अगे आवे तो पिछे आवेंगे। अच्छा आ लैवल हम पूरा कंप्लीट हो गया हूँ कि होर नोड है कितने आवेंगे सोचो, ठीक है चौथे लैवल दवेंगे तो ये कंप्लीट करा इधर आ गया इतनी ये आ गया ये आ गया ये आ गया। अच्छा इदा कंप्लीट कर देने। अच्छा ये है कि प्रॉपर्टी नंबर वन, प्रॉपर्टी टू की हैगी आ, प्रॉपर्टी टू ये आ कि किसी भी अगर मैक्स हीप आ बल्कि मैक्सीम किसी भी अगर अगर मैक्स हीप आ वो भी देख लें, जिहड़ा पेरेंट हुंदा वा इज ऑलवेज ग्रेटर दैन चिल्ड्रन, ये है दूसरी प्रॉपर्टी है कि किसी भी तुसी देखो ना है अगर आह पेरेंट आदि दो चिल्ड्रन है तो ये दोनों तो व्डा होगा आ अपने इन्होंने दोनों तो व्डा होगा आह इन्होंने दोनों तो व्डा होगा इदी इधरों भी तुरे जाओ, यदि प्रॉपर्टी हैगी मैक्स हीप के मिनी हीप एंड वाइस वर्स कह लो कि इन मिनी हीप, मिनी हीप जो उल्टे कि हर जो पेरेंट है अपने चिल्ड्रन तो छोटा होंगे।
ਅੱਛਾ ਇਹ ਜਿਹੜੀ ਪ੍ਰੋਪਰਟੀ ਹੈਗੀ ਹੈ ਇਹ ਬੜੀ ਇੰਟਰਸਟਿੰਗ ਹੈ, ਇਹਨੇ ਕਹਿ ਲਓ ਕਿ ਹੀਪ ਬਣਾਇਆ, ਹੀਪ ਨੂੰ ਵਿੱਚ ਜਿਹੜਾ ਹੀਪ ਦਾ ਕੋਨਸੈਪਟ ਹੈਗਾ ਉਹਦੇ ਵਿੱਚ ਇਸ ਪ੍ਰੋਪਰਟੀ ਦਾ ਬੜਾ ਬੜਾ ਰੋਲ ਹੈਗਾ। ਇਹ ਪ੍ਰੋਪਰਟੀ ਕੀ ਕਰਦੀ ਹੈ ਦੇਖੋ, ਅਗਰ ਆਪਾਂ ਇਹ ਕਹਿੰਦੇ ਹਾਂ ਕਿ ਹਰ ਪੇਰੈਂਟ ਆਪਣੇ ਚਿਲਡਰਨ ਤੋਂ ਵੱਡਾ ਹੈਗਾ, ਤਾਂ ਇਹਦਾ ਇਹ ਮਤਲਬ ਹੋ ਜਾਂਦਾ ਕਿ ਜਿਹੜਾ ਰੂਟ ਨੋਡ ਆ ਉਹ ਸਭ ਤੋਂ ਵੱਡਾ ਹੋਊਗਾ, ਕਿਉਂਕਿ ਰੂਟ ਨੋਡ ਦੇ ਨਾਲ ਕੋਈ ਵੀ ਬ੍ਰਾਂਚ ਫੜ ਲਈਏ ਇੱਧਰੋਂ ਫੜੀਏ ਉਹ ਰੂਟ ਨੋਡ ਨਾਲ ਕੰਪੇਅਰ ਹੁੰਦੀ ਹੈ, ਆਹ ਫੜੀਏ ਤਾਂ ਆਹ ਵੀ ਰੂਟ ਨੋਡ ਦੇ ਨਾਲ ਕੰਪੇਅਰ ਹੁੰਦੀ ਹੈ, ਆਹ ਫੜੀ ਦਾ ਵੀ ਰੂਟ ਨੋਡ ਦੇ ਨਾਲ ਕੰਪੇਅਰ ਹੁੰਦੀ ਹੈ। ਯਾਨੀ ਉਦੋਂ ਫੜਦੇ ਹਾਂ ਕੰਪੇਅਰ ਕਰਦੇ ਹਾਂ ਕੰਪੇਅਰ ਕਰਦੇ ਹਾਂ ਕੰਪੇਅਰ ਕਰਦੇ ਕੰਪੇਅਰ ਕਰਦੇ, ਡੈਫੀਨੇਟਲੀ ਇਹ ਆਪਸ ਦੇ ਵਿੱਚ ਵੱਡੇ ਛੋਟੇ ਹੋ ਸਕਦੇ ਆ, ਲੇਕਿਨ ਕਿਉਂਕਿ ਸਾਰੇ ਜਾ ਕੇ ਰੂਟ ਦੇ ਨਾਲ ਕਨੈਕਟ ਹੋ ਰਹੇ, ਇਸ ਲਈ ਜਿਹੜਾ ਰੂਟ ਆ ਉਹ ਸਭ ਤੋਂ ਵੱਡਾ ਹੋ ਜਾਂਦਾ। ਇਹ ਯਾਨੀ ਕਿ ਆਟੋਮੈਟਿਕਲੀ ਆਪਾਂ ਨੂੰ ਘੱਟ ਕੰਪੈਰੀਜ਼ਨ ਕਰਨ ਤੋਂ ਬਾਅਦ ਜਿਹੜਾ ਰੂਟ ਆ ਉਹ ਸਭ ਤੋਂ ਵੱਡਾ ਆਪਣੇ ਕੋਲ ਹੋ ਜਾਂਦਾ ਆਟੋਮੈਟਿਕਲੀ। ਇਹ ਹੈ ਜੀ ਕਨਸੈਪਟ ਹੀਪ ਦਾ। ਅੱਛਾ ਹੁਣ ਹੀਪ ਦੇ ਵਿੱਚ ਦੋ ਪ੍ਰੋਸੈਸ ਹੈਗੇ ਆ, ਹੀਪ ਆਪਾਂ ਇਨਸਰਸ਼ਨ ਕਿੱਦਾਂ ਕਰਨੀ ਆ ਅਤੇ ਡਿਲੀਸ਼ਨ ਕਿੱਦਾਂ ਕਰਨੀ ਆ, ਇਹਨਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਡਿਟੇਲ ਨਾਲ ਦੇਖ ਲੈਂਦੇ ਹਾਂ। ਇਨਸਰਸ਼ਨ ਕਿੱਦਾਂ ਕਰਨੀ ਆ, ਉਹਦੀ ਜਿਹੜਾ ਕਨਸੈਪਟ ਹੈਗਾ ਉਹ ਤਾਂ ਮੈਨੂੰ ਦੱਸਤਾ ਕਿ ਪਹਿਲੇ ਨੋਡ ਆਏਗਾ, ਉਹ ਤੋਂ ਬਾਅਦ ਇੱਕ ਲੈਵਲ ਕੰਪਲੀਟ ਹੋ ਗਿਆ, ਨੈਕਸਟ ਲੈਵਲ ਦੇ ਸ਼ੁਰੂ ਕਰ ਦਾਂਗੇ ਖੱਬੇ ਪਾਸਿਓ, ਇਹ ਕੰਪਲੀਟ ਕਰਾਂਗੇ ਇੱਦਾਂ ਸ਼ੁਰੂ ਕਰ ਦਾਂਗੇ ਕੰਪਲੀਟ ਕਰਾਂਗੇ, ਇਸ ਤਰ੍ਹਾਂ ਆਪਾਂ ਉਹਨੂੰ ਕੰਪਲੀਟ ਕਰਦੇ ਜਾਣਾ। ਲੇਕਿਨ ਦੂਜੀ ਗੱਲ ਇਹ ਕਿ ਆਪਾਂ ਦੂਜੀ ਪ੍ਰੋਪਰਟੀ ਵੀ ਮੇਨਟੇਨ ਕਰਨੀ ਆ ਕਿ ਜਿਹੜਾ ਸਭ ਤੋਂ ਗ੍ਰੇਟਰ ਸਭ ਤੋਂ ਵੱਡਾ ਐਲੀਮੈਂਟ ਹੋਊਗਾ ਉਹ ਟੋਪ 'ਤੇ ਹੋਊਗਾ, ਉਹਦੇ ਵਾਸਤੇ ਆਪਾਂ ਥੋੜ੍ਹੇ ਜਿਹੇ ਕੰਪੈਰੀਜ਼ਨ ਕਰਨੇ ਆ। ਉਹ ਕੰਪੈਰੀਜ਼ਨ ਕੀ ਹੈਗੇ ਕਿ ਜਿਹਨੂੰ ਵੀ ਆਪਾਂ ਨੋਟ ਐਡ ਕਰਨਾ ਉਹਨੂੰ ਆਪਾਂ ਕੰਪੇਅਰ ਕਰਨਾ ਆਪਣੇ ਪੇਰੈਂਟ ਨਾਲ, ਆਪਣੇ ਟੋਪ ਤੱਕ ਜਾ ਕੇ ਉਹਨਾਂ ਕੰਪੇਅਰ ਕਰਨਾ, ਅਤੇ ਡੈਫੀਨੇਟਲੀ ਉਹ ਹਰ ਨੋਟ ਜਿਹੜਾ ਹੈਗਾ ਉਹ ਜਾ ਕੇ ਕੰਪੇਅਰ ਹੋਊਗਾ ਆਪਣੇ ਰੂਟ ਦੇ ਨਾਲ, ਅਤੇ ਉੱਥੇ ਅਤੇ ਉੱਥੋਂ ਉੱਥੇ ਚਲਾ ਜਾਊਗਾ ਅਗਰ ਸਭ ਤੋਂ ਵੱਡਾ ਹੋਊਗਾ। ਚਲੋ ਆਪਾਂ ਉਹਦੀ ਇਗਜ਼ੈਂਪਲ ਦੇਖ ਲੈਂਦੇ ਹਾਂ। ਉਹਦੀ ਇਗਜ਼ੈਂਪਲ ਇੱਦਾਂ ਆ, ਤੁਹਾਨੂੰ ਪਹਿਲਾਂ ਮੈਂ ਉਹਦੀ ਦਿਖਾਉਂਦਾ ਵਾਂ ਐਨੀਮੇਸ਼ਨ, ਉਦੋਂ ਤੁਹਾਨੂੰ ਜ਼ਰਾ ਆਈਡੀਆ ਹੋਊਗਾ ਇਨਸਰਸ਼ਨ ਦੀ ਐਨੀਮੇਸ਼ਨ। ਪਹਿਲਾਂ ਤੁਸੀਂ ਗੈਸ ਕਰੋ ਕੀ ਹੋ ਰਿਹਾ, 35 ਇੰਸਰਟ ਕੀਤਾ ਇੱਧਰ ਆਊਗਾ, 35 ਨਾਲ ਕੰਪੇਅਰ ਹੋਇਆ ਛੋਟਾ, ਆ 42 ਕੰਪੇਅਰ ਹੋਇਆ 43 ਤਾਂ ਚਲਾ ਗਿਆ, 10 ਛੋਟਾ ਕੋਈ ਮਸਲਾ ਨਹੀਂ, 14 ਛੋਟਾ ਕੋਈ ਮਸਲਾ ਨਹੀਂ, ਛੋਟਾ ਕੋਈ ਮਸਲਾ ਨਹੀਂ, ਛੋਟਾ ਕੋਈ ਮਸਲਾ ਨਹੀਂ, ਵੱਡਾ ਵਾ ਉੱਤੇ ਜਾਊਗਾ, ਵੱਡਾ ਆਇਆ ਉੱਤੇ ਜਾਊਗਾ, ਵੱਡਾ ਆਇਆ ਵੱਡਾ ਆਇਆ ਉੱਤੇ ਜਾਊਗਾ, ਠੀਕ ਹੋ ਗਿਆ, ਕੋਈ ਮਸਲਾ ਨਹੀਂ, ਕੋਈ ਮਸਲਾ ਨਹੀਂ, ਅੱਛਾ ਵੱਡਾ ਸਕਾ ਉੱਪਰ ਚਲਾ ਗਿਆ। ਇਹ ਯਾਨੀ ਕਿ ਇਸ ਤਰ੍ਹਾਂ ਕੰਪੇਅਰ ਹੋ ਰਿਹਾ। ਚਲੋ ਮੈਂ ਇਹਨੂੰ ਇੱਥੇ ਸਟੋਪ ਕਰਦਾ, ਆਪਾਂ ਇਹਨੂੰ ਦੇਖਦੇ ਹਾਂ, ਮੈਂ ਇਹਨੂੰ ਕੰਪੇਅਰ ਕਰਦੇ ਹਾਂ, 35, 33, 42, 10 ਤੱਕ ਆਪਾਂ ਜਾਂਦੇ ਹਾਂ। ਪੈਂਤੀ ਆਇਆ, ਉਹ ਤੋਂ ਬਾਅਦ ਨੈਕਸਟ ਐਲੀਮੈਂਟ ਆਇਆ ਲੈਫਟ ਸਾਈਡ 'ਤੇ ਆ ਜਾਊਗਾ 33, ਉਹ ਤੋਂ ਬਾਅਦ ਨੈਕਸਟ ਐਲੀਮੈਂਟ ਆਇਆ ਰਾਈਟ ਸਾਈਡ 'ਤੇ ਆ ਜਾਊਗਾ 45। ਅੱਛਾ ਜੇ 33 ਆਇਆ, ਜੇ 33 ਨੂੰ ਕੰਪੇਅਰ ਕੀਤਾ ਪੇਰੈਂਟ ਨਾਲ ਛੋਟਾ ਵਾ ਕੁਛ ਨਹੀਂ ਕੀਤਾ, 42 ਨੂੰ ਕੰਪੇਅਰ ਕਰਾਂਗੇ ਆਪਣੇ ਪੇਰੈਂਟ ਨਾਲ, 42 35 ਤੋਂ ਵੱਡਾ ਆ, ਕੀ ਕਰਾਂਗੇ ਦੋਨੋਂ ਨੂੰ ਆਪਸ ਸਵੈਪ ਕਰ ਦਾਂਗੇ, ਇਹਨੂੰ ਮਤਲਬ ਮੈਂ ਉੱਥੇ ਚੁੱਕੂੰਗਾ, ਚੁੱਕ ਕੇ ਮੈਂ ਸੈਟ ਲੈ ਗਿਆ, ਇਹਨੂੰ ਚੁੱਕ ਕੇ ਮੈਂ ਲਾ ਦਿੱਤਾ ਉੱਤੇ, ਇਹ ਚੁੱਕ ਕੇ ਮੈਂ ਲੈ ਦਿੰਦਾ ਇੱਥੇ, ਇਹ ਹੋ ਗਿਆ। ਉਹ ਤੋਂ ਬਾਅਦ ਅੱਗੇ ਕਿਹੜਾ ਐਲੀਮੈਂਟ ਆ ਰਿਹਾ ਵਾ ਦੇਖੋ ਜ਼ਰਾ, ਅਤੇ 35, 33, 42, 10 ਹੋ ਰਿਹਾ, 10 ਆਉਣਾ ਕਿੱਥੇ, ਆਹ ਲੈਵਲ ਕੰਪਲੀਟ ਹੋ ਗਿਆ, ਥਰਡ ਲੈਵਲ 'ਤੇ ਆਵਾਂਗੇ ਅਤੇ ਆਪਾਂ ਲੈਵਲ ਕੰਪਲੀਟ ਕਰਨਾ ਲੈਫਟ ਟੂ ਰਾਈਟ, ਅਤੇ ਲਓ ਜੀ ਇਹ ਇੱਥੇ ਆਊਗਾ, ਦਸ 10 ਨੂੰ ਕੰਪੇਅਰ ਕੀਤਾ 33 ਨਾ ਛੋਟਾ ਵਾ, ਬਸ ਇੱਥੇ ਆਪਾਂ ਸਟੋਪ ਕਰ ਲਿਆ, ਅੱਗੇ ਜਾਣਾ ਨਹੀਂ ਹੈਗਾ, ਜਦੋਂ ਉਦੋਂ ਵੱਡਾ ਹੋਊਗਾ ਇਹ ਸਵੈਪ ਕਰਾਂਗੇ, ਫਿਰ ਗਾਂ ਤੋਂ ਗਾਂ ਉਹਨੂੰ ਕੰਪੇਅਰ ਕਰਦੇ ਜਾਵਾਂਗੇ, 42, 33, 35, 10, 42, 35, 33, 35, 33, 42, ਥੋੜ੍ਹਾ ਜਿੱਦਾਂ, ਅੱਛਾ ਉਦੋਂ 14 ਆ ਗਿਆ, 14 ਕਿੱਥੇ ਆ ਜਨਾਬ, ਇੱਥੇ ਆਇਆ, 14 ਵੀ ਲੈੱਸ ਹੈਗਾ 33 ਤੋਂ, ਇਸ ਵਾਸਤੇ ਇੱਥੇ ਵੀ ਕੰਪੇਅਰ ਨਹੀਂ ਹੋਊਗਾ, ਉੱਪਰ ਨਹੀਂ ਜਾਊਗਾ। ਉਹ ਤੋਂ ਬਾਅਦ ਦੇਖਦੇ ਹਾਂ ਆਪਾਂ ਜਨਾਬ, 19 ਆ ਗਿਆ, 19 ਇੱਥੇ ਆਊਗਾ, ਕੋਈ ਮਸਲਾ ਨਹੀਂ, ਉਹ ਤੋਂ ਬਾਅਦ ਆ ਗਿਆ 27 ਛੋਟਾ ਵਾ 35 ਤੋਂ, ਕੋਈ ਮਸਲਾ ਨਹੀਂ, ਆ 19 ਸੀਗਾ ਤੇਰਾ। ਅੱਛਾ ਉਸ ਤੋਂ ਬਾਅਦ ਆਇਆ 44, ਅੱਛਾ ਇਹ ਹੁਣ ਤੇਰਾ ਸੋਚਣ ਵਾਲੀ ਗੱਲ ਆ, ਆਉਣਾ ਇਧਰਲੇ ਪਾਸੇ ਆਹ ਲੈਵਲ ਪੂਰਾ ਜਦੋਂ ਕੰਪਲੀਟ ਹੋ ਗਿਆ, 44 ਆਇਆ,
ਹੁਣ 44 ਆਪਣੇ ਪੇਰੈਂਟ ਤੋਂ ਵੱਡਾ ਵਾ, ਸਵੈਪ ਕਰ ਦਾਂਗੇ, ਇਹਨੂੰ ਚੁੱਕ ਜਾਵਾਂਗੇ ਆਪਾਂ ਪਰੇ, ਇਹਨੂੰ ਚੁੱਕ ਰੱਖਾਂਗੇ ਇੱਥੇ, ਇਹਨੂੰ ਚੁੱਕ ਲੈ ਕੇ ਆਵਾਂਗੇ ਵਾਪਸ ਇੱਥੇ, ਇਹ ਇੱਥੇ ਲਓ ਜੀ। ਹੁਣ ਇਹਨੂੰ ਕਮਰੇ 33 ਨਾਲ ਅਗੇਨ ਇਟ ਇਜ਼ ਗ੍ਰੇਟਰ ਦੈਨ 33 ਕੀ ਕਰਾਂਗੇ, ਇਹਨੂੰ ਚੁੱਕ ਲੈ ਕੇ ਆਵਾਂਗੇ ਇੱਥੇ, ਇੱਥੇ ਰੱਖਾਂਗੇ। Again, we will compare it with its parent, and its parent is 42, that is less than 44. In chukke 42 tak jagat rakhange, 42 nu wapas itthe leke aavange. Lo ji, ae ki ho gaya. Aa lo idhar aaye janab, utho ji utho, eh idhar janab ji. Eh process hai ga aya insertion da. In short karna ki hai, apan left right tree complete kar de jana. ਜਦੋਂ ਵੀ ਨਵੀਂ ਇੰਸਰਸ਼ਨ ਹੋਣੀ ਆ ਉਹਨੂੰ ਆਪਣੇ ਪੇਰੈਂਟ ਨਾਲ ਕੰਪੇਅਰ ਕਰਨਾ, ਅਗਰ ਤਾਂ ਛੋਟਾ ਵਾ ਤਾਂ ਆਪਾਂ ਉੱਥੇ ਹੀ ਸਟੋਪ ਕਰ ਦੇਣਾ, ਅਗਰ ਉਹ ਤੋਂ ਵੱਡਾ ਵਾ ਉਹਨੂੰ ਪੇਰੈਂਟ ਨਾਲ ਸਵੈਪ ਕਰਨਾ, ਉਹਨੂੰ ਫਿਰ ਅਗਾਂਹ ਕੰਪੇਅਰ ਕਰ ਦੇਣਾ, ਅਤੇ ਜਦੋਂ ਤੱਕ ਉਹ ਉੱਪਰ ਤੁਰਿਆ ਹੋਊਗਾ ਆਪਾਂ ਉਹਨੂੰ ਉੱਥੇ ਲੈ ਜਾਣਾ, ਇੱਥੇ ਨਹੀਂ ਤੁਰਦਾ ਉੱਥੇ ਆਪਾਂ ਰੋਕ ਕੇ ਵਾਪਸ ਉੱਥੇ ਸਟੋਪ ਕਰ ਦੇਣਾ, ਕਰ ਜਾਣਾ। ਉਸ ਤੋਂ ਬਾਅਦ ਅਗਲਾ ਕੰਮ ਹੈਗਾ ਡਲੀਸ਼ਨ ਦਾ। ਡਲੀਸ਼ਨ ਆਪਾਂ ਦੇਖ ਲੈਂਦੇ ਜਨਾਬ, ਡਲੀਸ਼ਨ ਜਿਹੜੀ ਹੈਗੀ ਆ ਉਹਦੇ ਵਾਸਤੇ ਤੁਸੀਂ ਵੀਡੀਓ ਦੇਖੋ, ਵੀਡੀਓ ਡਿਲੀਸ਼ਨ ਦੀ ਹੈਗੀ ਆ। ਇਸ ਕਾਰਨ ਕਿ ਆਪਾਂ ਪਹਿਲੇ ਰੂਟ ਨੂੰ ਡਿਲੀਟ ਕਰਦੇ ਹਾਂ, ਅਤੇ ਜਿਹੜਾ ਸਭ ਤੋਂ ਆਖਰੀ ਆਈਟਮ ਹੁੰਦਾ ਉਹਨੂੰ ਤਾਂ ਲੈ ਜਾਂਦੇ ਹਾਂ, ਉਹਨੂੰ ਫਿਰ ਕੰਪੇਅਰ ਕਰਦੇ ਆਪਣੇ ਚਿਲਡਰਨ ਦੇ ਨਾਲ, ਅਤੇ ਜਿਹੜਾ ਸਭ ਤੋਂ ਵੱਡਾ ਚਿਲਡਰਨ ਹੁੰਦਾ ਉਹਨੂੰ ਫਿਰ ਉੱਪਰ ਲੈ ਜਾਂਦੇ ਹਾਂ। ਇਹਨੂੰ ਆਪਾਂ ਕਿਤੇ ਤੁਹਾਨੂੰ ਮੈਂ ਕਰਕੇ ਦਿਖਾਉਂਦਾ, ਤਰ੍ਹਾਂ ਇੱਕ ਮਿੰਟ ਤਰ੍ਹਾਂ ਇਹਨੂੰ ਇੱਥੇ ਸਕਰੀਨ ਪ੍ਰਿੰਟ ਲੈਂਦੇ ਇੱਥੋਂ, ਚਲੋ ਇੱਧਰ ਆ ਜਾਓ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ, ਇੱਕ ਵਾਰ ਕੰਪਲੀਟ ਹੋ ਜਾਂਦੀ ਵੀਡੀਓ। ਚਲੋ ਆ ਦੇਖੋ ਜੀ, ਆਇਆ। ਹੁਣ ਇੱਥੇ ਆਪਾਂ ਕਰਦੇ ਹਾਂ ਡਿਲੀਟ ਕਿਸ ਤਰ੍ਹਾਂ ਕਰਨਾ। ਡਿਲੀਟ ਜੋ ਕਰਦੇ ਹਾਂ ਮਤਲਬ ਕਿ ਆਪਾਂ ਪੋਪ ਕਰਨਾ, ਤਾਂ ਹਮੇਸ਼ਾ ਆਪਾਂ ਰੂਟ ਨੂੰ ਕੱਢਦੇ ਨਾ, ਅਤੇ ਹਮੇਸ਼ਾ ਆਪਾਂ ਰੂਟ ਨੂੰ ਰਿਮੂਵ ਕਰਦੇ ਹਾਂ ਜੋ ਕਿ ਮੈਕਸੀਮਮ ਹੁੰਦਾ। ਜਿਹੜਾ ਹੀਪ ਡੇਟਾ ਸਟਰਕਚਰ ਹੁੰਦਾ ਇਹਨੂੰ ਆਪਾਂ ਸੋਰਟਿੰਗ ਕਰਨ ਵਾਸਤੇ ਵੀ ਯੂਜ਼ ਕਰਦੇ ਹਾਂ, ਇਹਨੂੰ ਕਹਿੰਦੇ ਹੀਪ ਸੋਰਟ, ਜਿਸ 'ਚ ਆਪਾਂ ਹਮੇਸ਼ਾ ਮੈਕਸੀਮਮ ਨੂੰ ਪੋਪ ਕਰਦੇ ਜਾਂਦੇ ਹਾਂ, ਅਤੇ ਬਾਕੀ ਟ੍ਰੀ ਨੂੰ ਦੁਬਾਰਾ ਮਿਕਸ ਕਰਕੇ ਮਿਕਸ ਕਰਦੇ, ਤਾਂ ਕਿ ਦੁਬਾਰਾ ਰੂਟ 'ਤੇ ਮੈਕਸੀਮਮ ਆ ਜਾਏ। ਹੁਣ ਅਗਰ ਆਪਾਂ 42 ਰਿਮੂਵ ਕਰਦੇ ਹਾਂ ਕੀ ਕਰਾਂਗੇ, 42 ਆਪਾਂ ਚੁੱਕਿਆ ਸਾਈਡ 'ਤੇ ਰੱਖਿਆ। ਹੁਣ ਇੱਥੇ ਰੂਲ ਇਹ ਹੈ ਕਿ ਆਪਾਂ ਸਭ ਤੋਂ ਜਿਹੜਾ ਲਾਸਟ ਐਲੀਮੈਂਟ ਹੈ ਇਸ ਟ੍ਰੀ ਦਾ ਉਹਨੂੰ ਉਹਦੇ ਨਾਲ ਇਹਨੂੰ ਸਵੈਪ ਕਰ ਇੱਥੇ ਲੈ ਕੇ ਆਉਣਾ ਰੂਟ ਦੀ ਜਗ੍ਹਾ 'ਤੇ। ਉਹ ਲਾਸਟ ਐਲੀਮੈਂਟ ਇੱਥੇ ਹੈਗੇ, ਲਾਸਟ ਐਲੀਮੈਂਟ ਕਿੱਦਾਂ ਬਣਦਾ, ਫਸਟ ਲੈਵਲ, ਸੈਕਿੰਡ ਲੈਵਲ, ਥਰਡ ਲੈਵਲ, ਆ ਫੋਰਥ ਲੈਵਲ ਦਾ ਆ ਆਖਰੀ ਐਲੀਮੈਂਟ, ਇਹਨੂੰ ਮੈਂ ਚੁੱਕ ਕੇ ਰੱਖਿਆ ਜਨਾਬ ਇਹ ਇੱਥੇ ਇੱਥੇ ਰੱਖਤਾ। ਹੁਣ ਨੈਕਸਟ ਸਟੈਪ ਕੀ ਕਰਨਾ, ਹੁਣ ਇਹ ਸਭ ਤੋਂ ਵੱਡਾ ਤਾਂ ਨਹੀਂ ਹੈਗਾ, ਆਪਾਂ ਇਹ ਮੇਕ ਸ਼ੋਰ ਕਰਨਾ ਕਿ ਇੱਥੋਂ ਕੋਈ ਵੱਡਾ ਐਲੀਮੈਂਟ ਨਾ ਹੋਵੇ ਟ੍ਰੀ ਵਿੱਚ, ਤਾਂ ਕਿ ਅਗਰ ਵੱਡਾ ਹੋਊਗਾ ਤਾਂ ਉੱਪਰ ਚਲਾ ਜਾਊਗਾ। ਇਹਨੂੰ ਆਪਣੇ ਦੋਹਾਂ ਦੇ ਨਾਲ ਕੰਪੇਅਰ ਕਰਨਾ ਹੈਗਾ। ਅੱਛਾ, ਜਦੋਂ ਆਪਾਂ ਦੋਨਾਂ ਨਾਲ ਕੰਪੇਅਰ ਕਰਾਂਗੇ ਅਤੇ ਜਿਹੜਾ ਦੋਨਾਂ ਵਿੱਚ ਵੱਡਾ ਹੋਊਗਾ ਚਾਈਲਡ, ਉਹਦੇ ਨਾਲ ਇਹਨੂੰ ਉੱਪਰ ਸਵੈਪ ਕਰ ਦਾਂਗੇ, ਅਗਰ ਇਹ ਉੱਤੋਂ ਛੋਟਾ ਹੋਊਗਾ। ਹੁਣ ਇਹਨੂੰ ਇਹਦੇ ਦੋ ਚਾਈਲਡ ਹੈਗੇ, 33 ਅਤੇ 35, ਦੋਨਾਂ ਵਿੱਚ ਵੱਡਾ ਕਿਹੜਾ, 35। 35 ਨਾਲ ਇਹਨੂੰ ਕੰਪੇਅਰ ਕੀਤਾ, ਯਾਨੀ ਪਹਿਲੇ ਆਪਾਂ ਦੇਖਣਾ ਦੋਨਾਂ ਚਿਲਡਰਨ ਵਿੱਚੋਂ ਵੱਡਾ ਵੱਡਾ ਬਿਗ ਬ੍ਰਦਰ ਕਿਹੜਾ ਹੈਗਾ। ਜਿਹੜਾ ਬਿਗ ਬ੍ਰਦਰ ਹੋਊਗਾ ਉਹਨੂੰ ਆਪਾਂ ਪੇਰੈਂਟ ਨਾਲ ਕੰਪੇਅਰ ਕਰਾਂਗੇ, ਅਗਰ ਬਿਗ ਬ੍ਰਦਰ ਪੇਰੈਂਟ ਤੋਂ ਵੱਡਾ ਹੋਊਗਾ ਤਾਂ ਆਪਾਂ ਉਹਨੂੰ ਸਵੈਪ ਕਰ ਦਾਂਗੇ। ਹੁਣ 14 ਜਿਹੜਾ ਹੈਗਾ ਉਹ 35 ਤੋਂ ਲੈਸ ਆ, ਬਸ ਕਰਾਂਗੇ ਚੁੱਕਿਆ ਇੱਥੇ ਰੱਖਿਆ, ਇੱਥੇ ਹੁਣ 35 ਆ ਗਿਆ। ਅੱਛਾ, ਉਸ ਤੋਂ ਬਾਅਦ ਜਿਹੜਾ 14 ਆ ਉਹਨੂੰ ਅਗੇਨ ਦੇਖਾਂਗੇ, ਉਹਦੇ ਦੋ ਚਿਲਡਰਨ ਹੈਗੇ, ਦੋਨਾਂ ਨੂੰ ਦੇਖਾਂਗੇ, ਉਹਨਾਂ ਦਾ ਵੱਡਾ ਭਰਾ ਕਿਹੜਾ ਹੈਗਾ, ਵੱਡਾ ਭਰਾ 27 ਆ। ਹੁਣ 27 ਕੰਪੇਅਰ ਕਰਾਂਗੇ 14 ਦੇ ਨਾਲ, ਅਗਰ ਇਹ ਤੋਂ ਵੱਡਾ ਹੋਊਗਾ ਤਾਂ ਆਪਾਂ ਸਵੈਪ ਕਰ ਦਾਂਗੇ। 27 ਵੱਡਾ ਵਾ, ਬਦਲਾ ਗਿਆ 14 ਛੋਟਾ ਵਾ, ਲਿਆ ਗਿਆ, ਲਓ ਜੀ ਇਹ ਆ ਗਿਆ। ਹੁਣ 14 ਥੱਲੇ ਕੋਈ ਚਿਲਡਰਨ ਹੈਗਾ ਤਾਂ ਇੱਥੇ ਆਪਾਂ ਸਟੋਪ ਕਰ ਦਾਂਗੇ। ਅਤੇ ਇਹ ਹੈ ਜਨਾਬ ਤਰੀਕਾ ਡਿਲੀਟ ਕਰਨ ਦਾ। ਅਗਰ ਫਰਦਰ ਆਪਾਂ 35 ਡਿਲੀਟ ਕਰਦੇ ਹਾਂ, ਉਹ ਤਰੀਕਾ 35 ਚੁੱਕ ਕੇ ਸਾਈਡ 'ਤੇ ਰੱਖਿਆ, ਉਹਦੇ ਦੋ ਚਿਲਡਰਨ ਸੀਗੇ, ਅਤੇ ਆਖਰੀ ਜਿਹੜਾ ਸੀਗਾ ਟ੍ਰੀ ਦੇ ਵਿੱਚ ਉਹ 10 ਆ, ਉਹ ਲਿਆ ਕੇ ਰੱਖਿਆ ਆਪਾਂ ਇੱਥੇ। ਹੁਣ 10 ਦੇ ਦੋ ਚਿਲਡਰਨ ਹੈਗੇ, 33 ਅਤੇ 27,
ਦੋਨਾਂ ਨਾਲ ਕੰਪੇਅਰ ਕਰਾਂਗੇ, ਦੋਨਾਂ 'ਚ ਵੱਡਾ ਭਰਾ ਕਿਹੜਾ 33 ਹੈ, 33 ਨੂੰ ਕੰਪੇਅਰ ਕਰਾਂਗੇ 10 ਦੇ ਨਾਲ, 10 ਛੋਟਾ ਵਾ, ਉਹਨੂੰ ਚੁੱਕੇ ਥੱਲੇ ਰੱਖਾਂਗੇ, ਪਰੇ ਕਰਾਂਗੇ, ਅਤੇ ਜੋ ਕਿ ਪਰੇ ਕੀਤਾ 33 ਨੂੰ ਲਿਆ ਕੇ ਰੱਖਾਂਗੇ 10 ਦੀ ਥਾਂ 'ਤੇ, 10 ਆ ਗਿਆ 33 ਦੀ ਥਾਂ 'ਤੇ। ਹੁਣ 10 ਦੇ ਦੋ ਚਿਲਡਰਨ ਹੈਗੇ 26, 31, ਦੋਨੇ ਵੱਡਾ ਭਰਾ ਕਿਹੜਾ 31, 31 ਨਾਲ ਕੰਪੇਅਰ ਕਰਾਂਗੇ 10 ਨੂੰ, 31 ਇਜ਼ ਗ੍ਰੇਟਰ ਦੈਨ 10, ਉਹਨੂੰ ਚੁੱਕ ਕੇ ਲੈ ਕੇ ਆਵਾਂਗੇ ਆਪਾਂ 10 ਦੀ ਥਾਂ 'ਤੇ, ਅਤੇ 10 ਨੂੰ ਲੈ ਕੇ ਆਵਾਂਗੇ ਆਪਾਂ ਉਹਦੀ ਥਾਂ 'ਤੇ। ਅਤੇ ਅੱਗੇ ਹੁਣ ਪ੍ਰੋਸੈਸ ਐਂਡ ਹੋ ਗਿਆ, ਇੱਦਾਂ ਆਪਾਂ 33 ਚੁੱਕਾਂਗੇ, ਅਤੇ ਆਖਰੀ ਜਿਹੜਾ ਹੈਗਾ ਉਹ 14 ਹੈ, 14 ਨੂੰ ਕੰਪੇਅਰ ਕਰਕੇ ਉਹਨੂੰ ਥੱਲੇ ਸਾਰਾ ਲੈ ਕੇ ਆਵਾਂਗੇ। ਸੋ ਇਹ ਹੈ ਤਰੀਕਾ ਕਿ ਆਪਾਂ ਉਹਨੂੰ ਰਿਮੂਵ ਕਿੱਦਾਂ ਕਰਨਾ, ਅਤੇ ਇਹ ਹੈ ਟੋਟਲ ਜਨਾਬ ਤਰੀਕਾ ਬਬਲ ਆਪਣੇ ਹੀਪ ਸੋਰਟ ਦਾ। ਹੀਪ ਸੋਰਟ ਨੂੰ ਯੂਜ਼ ਕਰਦੇ ਹੋਏ ਆਪਣੇ ਹੀਪ ਡੇਟਾ ਸਟਰਕਚਰ ਦਾ, ਹੀਪ ਡੇਟਾ ਸਟਰਕਚਰ ਯੂਜ਼ ਕਰਦੇ ਹੋਏ ਆਪਾਂ ਹੀਪ ਸੋਰਟ ਕਰ ਸਕਦੇ ਹਾਂ, ਉਹ ਕਿੱਦਾਂ ਕਰਦੇ ਉਹ ਵੀ ਦੇਖਾਂਗੇ ਅਗਲੇ ਲੈਕਚਰ ਵਿੱਚ। ਦੂਜਾ ਆਪਾਂ ਇਹਦਾ ਕੋਡ ਕਿੱਦਾਂ ਕਰਨਾ, ਇਹਨੂੰ ਆਪਾਂ ਕਿੱਦਾਂ ਅਰੇਜ ਸੇਵ ਕਰਨਾ, ਅਰੇ ਦੇ ਵਿੱਚ ਆਪਾਂ ਕਿੱਦਾਂ ਹੀਪ ਮੈਨੇਜ ਕਰਨੀ ਆ, ਇਹ ਸਾਰੇ ਕੰਸੈਪਟ ਆਪਾਂ ਅਗਲੇ ਲੈਕਚਰ ਦੇਖਾਂਗੇ। ਓਕੇ ਜੀ, ਰੱਬ ਰੱਖਾ।